ਵਾਹਿਗੁਰੂ ਸਾਹਿਬ ਜੀ, ਗੁਰੂ ਗਰੀਬ ਨਿਵਾਜ, ਤੈਂਦੀ ਬੰਦਸ ਮੈਂ ਕੋਈ ਨਾ ਡਿੱਠਾ, ਤੂੰ ਨਾਨਕ ਮਨ ਭਾਣਾ, ਕੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ, ਕੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ, ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸ਼ੋਂ ਚੱਟੀਐ, ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਐ, ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਐ। ਵਾਹਿਗੁਰੂ ਸਾਹਿਬ ਜੀ, ਸੂਹੀ ਮਹੱਲਾ ਪੰਜਵਾਂ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਣੀ, ਰਹਾਉ ਕਰਤ ਬਿਕਾਰ ਦੋ ਕਰ ਚਾਰਤ, ਰਾਮ ਰਤਨ ਰਿਧ ਤਿਲ ਨਹੀਂ ਧਾਰਤ, ਭਰਨ ਪੋਖਣ ਸੰਗ ਔਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਸ਼ਰਨ ਸਮਰਥ ਅਗੋਚਰ ਸਵਾਮੀ, ਉਧਰ ਨਾਨਕ ਪ੍ਰਭ ਅੰਤਰ ਜਾਮੀ, ਸ਼ਰਨ ਸਮਰਥ ਅਗੋਚਰ ਸਵਾਮੀ, ਉਧਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ, ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਹੈ, ਹਜ਼ੂਰ ਨੇ ਦਰਸ਼ਨ ਦੀਦਾਰ ਬਖਸ਼ ਕੇ ਆਪਾਂ ਨੂੰ ਸਾਰਿਆਂ ਨੂੰ ਸਤਿਗੁਰਾਂ ਨੇ ਆਪਣੇ ਪਾਵਨ ਦਰਬਾਰ ਤੋਂ ਹੁਕਮਨਾਮੇ ਦੀ ਅਸੀਸ ਬਖਸ਼ੀ ਹੈ। ਰੋਮ ਰੋਮ ਸ਼ੁਕਰ ਹੈ ਸਤਿਗੁਰਾਂ ਦਾ, ਜਿਨ੍ਹਾਂ ਨੇ ਐਸੀ ਬਖਸ਼ਿਸ਼ ਕੀਤੀ ਹੈ ਤੇ ਇਹ ਪਾਵਨ ਪਵਿੱਤਰ ਹੁਕਮ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 743 ਦੇ ਉੱਤੇ ਅੰਕਿਤ ਹਨ। ਰਹਾਉ ਦੀ ਪਾਵਨ ਪੰਕਤੀ ਜੋ ਸ਼ਬਦ ਦਾ ਮੁੱਖ ਭਾਵ ਪ੍ਰਗਟ ਕਰਦੀ ਹੈ, ਸਤਿਗੁਰੂ ਕਹਿੰਦੇ ਨੇ ਮਾਧਵੇ ਭਜ ਦਿਨ ਨਿੱਤ ਰਹਿਣੀ। ਮਾਧਵੇ ਤੋਂ ਭਾਵ ਹੈ ਅਕਾਲ ਪੁਰਖ ਪਰਮਾਤਮਾ ਸਤਿਗੁਰੂ, ਜਿਸਨੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ ਉਹ ਦਾਤਾ, ਜਿਸ ਦਾਤੇ ਨੇ ਸਾਨੂੰ ਜੀਵਨ ਦਿੱਤਾ ਏ, ਜ਼ਿੰਦਗੀ ਬਖਸ਼ੀ ਹੈ, ਸਵਾਸ ਦਿੱਤੇ ਨੇ, ਸੋਹਣਾ ਸਰੀਰ ਦਿੱਤਾ ਏ, ਸੋਝੀ ਦਿੱਤੀ ਹੈ, ਗਿਆਨ ਬਖਸ਼ਿਆ ਏ, ਔਰ ਇਸ ਜ਼ਿੰਦਗੀ ਨੂੰ ਖੁਸ਼ਹਾਲ ਰੱਖਣ ਵਾਸਤੇ ਅਣਗਿਣਤ ਤਰ੍ਹਾਂ ਦੇ ਸਾਨੂੰ ਸੁੱਖ ਸਾਧਨ ਪਦਾਰਥ ਸਾਕ ਸੰਬੰਧੀ ਰਿਸ਼ਤੇਦਾਰੀਆਂ ਸਾਧਨ ਇੰਨਾ ਕੁਛ ਬਖਸ਼ਿਆ ਹੈ ਕਿ ਮਨੁੱਖ ਦੀ ਜ਼ਿੰਦਗੀ ਖੁਸ਼ਹਾਲ ਰਹੇ। ਅਤੇ ਸਤਿਗੁਰੂ ਇੱਕ ਹੁਲਾਰਾ ਇਹ ਦੇ ਰਹੇ ਨੇ ਇਸ ਪਾਵਨ ਹੁਕਮਨਾਮੇ ਵਿੱਚ ਕਿ ਸੱਜਣਾ, ਮਾਧਵੇ ਭਜ ਦਿਨ ਨਿੱਤ ਰਹਿਣੀ। ਭਜ ਤੋਂ ਭਾਵ ਹੈ ਯਾਦ ਕਰ, ਆਪਣਾ ਪਿਆਰ ਜੋੜ, ਔਰ ਇੱਕ ਦਿਨ ਨਹੀਂ ਕਿ ਅਸੀਂ ਸੰਗਰਾਂਦ 'ਤੇ ਜੁੜ ਗਏ ਹਾਂ, ਇੱਕ ਦਿਨ ਨਹੀਂ ਕਿ ਅਸੀਂ ਐਤਵਾਰ ਦਾ ਦੀਵਾਨ ਬਣਾ ਲਿਆ ਹੈ, ਇੱਕ ਦਿਨ ਨਹੀਂ ਕਿ ਅਸੀਂ ਗੁਰਪੁਰਬ ਮਨਾ ਲਿਆ ਹੈ, ਕੋਈ ਖਾਲਸੇ ਦਾ ਜਿਵੇਂ ਜਨਮ ਦਿਹਾੜਾ ਆ ਰਿਹਾ, ਵਿਸਾਖੀ ਦਾ ਮਹਾਨ ਪੁਰਬ ਕਿ ਅਸੀਂ ਸਾਲ ਬਾਅਦ ਮਨਾ ਲਿਆ, ਨਹੀਂ। ਸਤਿਗੁਰੂ ਕਹਿੰਦੇ ਨੇ ਭਜ ਦਿਨ ਨਿੱਤ ਰਹਿਣੀ, ਦਿਨ ਰਾਤ ਹਰ ਵਕਤ ਯਾਦ ਰੱਖ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ, ਮੇਰੀ ਜਿੰਦੜੀਏ ਮਤ ਕੇ ਜਾਪੇ, ਸਾ ਆਵੇ ਕਿ ਨਾ ਆਵੇ ਰਾਮ। ਇਹ ਗੁਰੂ ਦਾ ਹੁਕਮ ਹੈ, ਇਹ ਗੁਰੂ ਦਾ ਸਾਨੂੰ ਉਪਦੇਸ਼ ਹੈ ਕਿ ਕਿਤੇ ਐਸਾ ਨਾ ਹੋਵੇ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਇਹਨੂੰ ਹਾਰ ਕੇ ਚਲੇ ਜਾਈਏ। ਹੀਰੇ ਲੈ ਕੇ ਆਏ ਹਾਂ ਅਤੇ ਉਹਨਾਂ ਨੂੰ ਗਵਾ ਨਾ ਜਾਈਏ, ਸੰਭਾਲ ਕੇ ਹੀਰਿਆਂ ਦਾ ਐਸਾ ਵਪਾਰ ਕਰੀਏ, ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੇ ਖੇਪ ਤੁਮਾਰੀ। ਤਾਂ ਸਤਿਗੁਰੂ ਸਾਨੂੰ ਕਹਿ ਰਹੇ ਨੇ ਗੁਰੂ ਨਾਲੋਂ ਟੁੱਟ ਨਾ ਜਾਇਓ, ਜੇ ਗੁਰੂ ਨਾਲ ਜੁੜ ਜਾਓ, ਪਰਮਾਤਮਾ ਦੇ ਸ਼ੁਕਰ ਵਿੱਚ ਜੁੜ ਜਾਓ। ਮਾਧਵੇ ਭਜ ਦਿਨ ਨਿੱਤ ਰਹਿਣੀ, ਤੇ ਕੀ ਫਲ ਮਿਲੇਗਾ? ਹਜ਼ੂਰ ਕਹਿੰਦੇ ਨੇ ਜਨਮ ਪਦਾਰਥ ਜੀਤ ਹਰ ਸ਼ਰਣੀ। ਮੈਡੀਟੇਟ, ਵਾਈਬ੍ਰੇਟ ਕੌਂਸਟੈਂਟਲੀ ਡੇ ਐਂਡ ਨਾਈਟ ਔਨ ਲਾਰਡ, ਔਨ ਗੁਰੂਜ਼ ਨੇਮ, ਔਨ ਗੁਰੂਜ਼ ਸ਼ਬਦ। ਯੂ ਸ਼ੈਲ ਬੀ ਵਿਕਟੋਰੀਅਸ ਇਨ ਦਿਸ ਪ੍ਰਾਈਸਲੈਸ ਹਿਊਮਨ ਲਾਈਫ, ਇਨ ਦਾ ਪ੍ਰੋਟੈਕਸ਼ਨ ਆਫ ਦਾ ਲਾਰਜ ਸੈਂਚੁਰੀ। ਜਨਮ ਪਦਾਰਥ ਜੀਤ ਹਰ ਸ਼ਰਣੀ, ਤੇ ਇੱਕ ਦੂਸਰਾ ਰਸਤਾ ਹੈ ਹੀ ਨਹੀਂ ਕਿ ਜੇ ਸਾਡੀ ਜ਼ਿੰਦਗੀ ਸਫਲ ਹੋ ਸਕੇ, ਆਨੰਦਿਤ ਹੋ ਸਕੇ। ਸੁੱਖ ਨਾਹੀਂ ਬਹੁਤੇ ਤਨ ਖਾਟੇ, ਸੁੱਖ ਨਾਹੀਂ ਪੇਖੇ ਨ੍ਰਿਤ ਨਾਟੇ, ਸੁੱਖ ਨਾਹੀਂ ਬਹੁ ਦੇਸ਼ ਘੁਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਸਤਿਗੁਰੂ ਕਹਿੰਦੇ ਜੇ ਲੋੜ ਹੈ ਸਦਾ ਸੁੱਖ ਪਾਈ, ਸਾਧੂ ਸੰਗਤ ਗੁਰਹਿ ਬਤਾਈ। ਤੇ ਉਸੇ ਸੰਗਤ ਨੂੰ ਭੱਟਾ ਨੇ ਆਖਿਆ ਏ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਗੁਰੂ ਦੀ ਸੰਗਤ ਇੰਨੀ ਵੱਡੀ ਬਖਸ਼ਿਸ਼ ਕਰਦੀ ਹੈ,
ਤੇਹ ਮਿਲੰਤ ਜਮ ਤਰਾਸ ਮਿਟਾਈ ਤੇ ਭੱਟਾਂ ਨੇ ਸਿਰ ਚੁਕਾ ਕੇ ਕਿਹਾ ਗੁਰੂ ਰਾਮਦਾਸ ਇਹ ਸਾਡੀ ਅਰਦਾਸ ਹੈ ਸਤਿਗੁਰੂ ਇੱਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ ਰੱਖੋ ਸ਼ਰਨਾਈ। ਸਾਨੂੰ ਸਤਸੰਗਤ ਵਿੱਚ ਆਪਣੀ ਸ਼ਰਨ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ ਸੰਗਤ ਵਿੱਚ ਰੱਖੋ ਸਤਿਗੁਰੂ ਅਸੀਂ ਸੰਗਤ ਨਾਲ ਰਲੇ ਰਹੀਏ ਅਸੀਂ ਸੰਗਤ ਨਾਲ ਮਿਲ ਕੇ ਤੇਰਾ ਹਰ ਜਸ ਕਰੀਏ ਤੇਰਾ ਸ਼ੁਕਰ ਕਰੀਏ ਤੁਹਾਡੀਆਂ ਅਸੀਸਾਂ ਲਈਏ। ਪਰ ਸਾਡੀ ਜ਼ਿੰਦਗੀ ਕਿਹੋ ਜਿਹੀ ਹੈ ਸਾਡਾ ਜੀਵਨ ਕਿਹੋ ਜਿਹਾ ਹੈ ਸਤਿਗੁਰੂ ਬੜੇ ਤਰਸ ਹਾਲਾਤ ਨਾਲ ਤਰਸਯੋਗ ਜ਼ਬਾਨ ਦੇ ਨਾਲ ਤਰਸਯੋਗ ਸ਼ਬਦਾਂ ਦੇ ਨਾਲ ਸਾਡਾ ਜੀਵਨ ਦੱਸ ਲੈਂਦੇ ਅਸੀਂ ਕਿਹੋ ਜਿਹੇ ਹਾਂ। ਕਹਿੰਦੇ ਨੇ ਸਤਿਗੁਰੂ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ ਇਹ ਭਾਈ ਤੇਰੀ ਉਮਰ ਸਾਡੀ ਉਮਰ ਜਿਹੜੀ ਹੈ ਇੱਕ ਇੱਕ ਸੈਕਿੰਡ ਇੱਕ ਇੱਕ ਸਵਾਸ ਕਰਕੇ ਇਹ ਇੱਕ ਚੱਲਦੀ ਹੋਈ ਨਦੀ ਵਾਂਗੂ ਵਗਦੇ ਹੋਏ ਪਾਣੀ ਦਰਿਆ ਵਾਂਗੂ ਨਾ ਇਹ ਵਗਦੀ ਜਾਂਦੀ। ਦਰਿਆ ਦਾ ਇੱਕ ਅਸੂਲ ਹੈ ਜਿਹੜਾ ਪਾਣੀ ਨਿਕਲ ਗਿਆ ਉਹ ਫਿਰ ਵਾਪਸ ਨਹੀਂ ਆਉਂਦਾ ਜਿਹੜਾ ਸਵਾਸ ਅਸੀਂ ਲੈ ਲਿਆ ਉਹਨੇ ਵਾਪਸ ਨਹੀਂ ਆਉਣਾ। ਅਤੇ ਇਹ ਵੀ ਸ਼ਰਤ ਹੈ ਕਿ ਜਿਹੜਾ ਸਵਾਸ ਗੁਰੂ ਦੇ ਪਿਆਰ ਦੇ ਵਿੱਚ ਆ ਗਿਆ ਸਫਲ ਹੈ ਜਿਹੜਾ ਦੁਨੀਆਦਾਰੀ ਵਿੱਚ ਲੈ ਲਿਆ ਉਹ ਤੇ ਗਵਾ ਲਿਆ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤਾਂ ਸਤਿਗੁਰੂ ਕਹਿੰਦੇ ਨੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ ਅਤੇ ਅਸੀਂ ਕਰੀ ਕੀ ਜਾਂਦੇ ਹਾਂ ਮਿੱਥਿਆ ਮੋਹ ਬੰਦੇ ਨਿਤ ਪਾਰਚ ਅਸੀਂ ਸੰਸਾਰ ਦੇ ਨਾਸ਼ਵੰਤ ਪਦਾਰਥਾਂ ਨੂੰ ਇਕੱਠੇ ਕਰਨ ਵਿੱਚ ਲੱਗੇ ਹਾਂ ਘਰ ਭਰ ਲਈਏ ਵੱਡੇ ਵੱਡੇ ਸਟੋਰ ਭਰ ਲਈਏ ਬੈਂਕ ਬੈਲੈਂਸ ਭਰ ਲਈਏ ਚੰਗੀ ਗੱਲ ਹੈ ਸਭ ਕੁਝ ਹੋਵੇ ਘਰ ਵਿੱਚ ਸਭ ਕੁਝ ਹੀ ਹੋਵੇ ਸਾਡੇ ਸਟੋਰ ਵੀ ਭਰੇ ਹੋਣ ਬੈਂਕ ਵੀ ਭਰੇ ਹੋਣ ਪਰ ਉਹਨਾਂ ਨਾਲ ਸਾਡੇ ਵਿੱਚ ਜ਼ਿੰਦਗੀ ਵਿੱਚ ਗੁਰੂ ਦਾ ਸਿਮਰਨ ਹੋਵੇ ਗੁਰੂ ਦਾ ਪਿਆਰ ਹੋਵੇ ਗੁਰੂ ਦੀ ਸੇਵਾ ਹੋਵੇ ਸਤਸੰਗਤ ਹੋਵੇ ਕੀਰਤਨ ਹੋਵੇ ਕਿਤੇ ਮਾਨਵਤਾ ਦੀ ਸੇਵਾ ਹੋਵੇ ਚੰਗੇ ਕਰਮ ਹੋਣ। ਨਹੀਂ ਤੇ ਇਹ ਨਾ ਹੋਵੇ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੇ ਸੁਤਦਾਰਾ ਪੈ ਆਨ ਲੁਟਾਵੇ ਕਿਤੇ ਠੱਗੀਆਂ ਠੋਰੀਆਂ ਮਾਰ ਕੇ ਅਸੀਂ ਇਕੱਠਾ ਕਰ ਲਈਏ ਮਿਹਨਤ ਮੁਸ਼ਕਤ ਕਰਕੇ ਸਭ ਕੁਝ ਇਕੱਠਾ ਕਰ ਲਈਏ ਬਹੁ ਪਰਪੰਚ ਕਰ ਪਰ ਧਨ ਲਿਆਵੇ ਸੁਤਦਾਰਾ ਸਿਉਂ ਆਨ ਲੁਟਾਵੇ ਮਨ ਮੇਰੇ ਭੁੱਲੇ ਕਪਟ ਨਾ ਕੀਜੈ ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਤਾਂ ਸਤਿਗੁਰੂ ਕਹਿੰਦੇ ਨੇ ਸੱਜਣਾ ਯੂਅਰ ਲਾਈਫ ਇਜ਼ ਸਲਿਪਿੰਗ ਅਵੇ ਵਿਦ ਐਵਰੀ ਸਟੈਪ ਵਿਦ ਐਵਰੀ ਬ੍ਰੈਥ ਅਵਰ ਲਾਈਫ ਇਜ਼ ਸਲਿਪਿੰਗ ਅਵੇ ਬਟ ਯੂ ਨੈਵਰ ਈਵਨ ਨੋਟਿਸ ਅਸੀਂ ਨੋਟਿਸ ਹੀ ਨਹੀਂ ਕਰਦੇ ਜ਼ਿੰਦਗੀ ਖਤਮ ਹੋ ਰਹੀ। ਜਨਨੀ ਜਾਣਤ ਸੁਤ ਵੱਡਾ ਹੋਤ ਹੈ ਇਤਨਾ ਕੁ ਨਾ ਜਾਣੈ ਜੇ ਦਿਨ ਦਿਨ ਔਧ ਘਟਤ ਹੈ ਉਮਰ ਤੇ ਘਟਦੀ ਜਾਂਦੀ ਹੈ ਸਾਡੀ ਔਧ ਘਟੈ ਦਿਨ ਸਰਹਿਣਾਰੇ। ਗੁਰਬਾਣੀ ਨੇ ਤੇ ਇੰਨੇ ਹੁਲਾਰੇ ਦਿੱਤੇ ਨੇ ਇੰਨੀਆਂ ਆਵਾਜ਼ਾਂ ਦਿੱਤੀਆਂ ਨੇ ਉਹ ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਵ ਘਟੈ ਤਨ ਛੀਜੈ ਆਵ ਕਹਿੰਦੇ ਨੇ ਉਮਰ ਨੂੰ ਜ਼ਿੰਦਗੀ ਨੂੰ ਸਾਡੀ ਆਵ ਘਟੈ ਤਨ ਛੀਜੈ ਤਨ ਕਮਜ਼ੋਰ ਹੋ ਰਿਹਾ ਹੈ ਉਮਰ ਘਟਦੀ ਜਾ ਰਹੀ ਹੈ ਅਸੀਂ ਨੇੜੇ ਲੱਗਦੇ ਜਾ ਰਹੇ ਹਾਂ। ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਵ ਘਟੈ ਤਨ ਛੀਜੈ ਕਾਲ ਅਹੇਰੀ ਫਿਰੈ ਬਦਕ ਜਿਉਂ ਕਹੋ ਕੌਣ ਬਿਦ ਕੀ ਜੈ। ਸ਼ਿਕਾਰੀ ਦੀ ਤਰ੍ਹਾਂ ਹੁਣ ਕਾਲ ਵੀ ਸਿਰ ਤੇ ਮੰਡਲਾਉਣ ਲੱਗ ਪਿਆ ਹੈ ਪਤਾ ਲੱਗ ਜਾਂਦਾ ਹੁਣ ਦਿਨ ਨੇੜੇ ਆ ਰਹੇ ਨੇ। ਤਾਂ ਸਤਿਗੁਰੂ ਕਹਿੰਦੇ ਯੂ ਆਰ ਕੌਂਸਟੈਂਟਲੀ ਐਂਟੈਂਗਲਡ ਇਨ ਫਾਲਸ ਅਟੈਚਮੈਂਟਸ ਐਂਡ ਕੌਨਫਲਿਕਟਸ
ਮਿੱਥਿਆ ਮੋਹ ਬੰਦੇ ਨਿਤ ਪਾਰ ਚ, ਤਾਂ ਸਤਿਗੁਰੂ ਜੀ ਗਾ ਰਹੇ ਨੇ ਮਾਧਵੇ ਭਜ, ਦਿਨ ਨਿਤ ਰਹਿਣੀ ਉਹ ਸਜਣਾ, ਮੈਡੀਟੇਟ ਰਿਮੈਂਬਰ ਵਾਈਬ੍ਰੇਟ ਕੋਂਸਟੈਂਟਲੀ ਡੇ ਐਂਡ ਨਾਈਟ ਔਨ ਦ ਨੇਮ ਆਫ ਲਾਰਡ, ਯੂ ਸ਼ੈਲ ਬੀ ਵਿਕਟੋਰੀਅਸ ਇਨ ਦਿਸ ਪ੍ਰਾਈਸਲੈਸ ਹਿਊਮਨ ਲਾਈਫ ਇਨ ਦ ਪ੍ਰੋਟੈਕਸ਼ਨ ਆਫ ਦ ਲਾਰਡ ਸੈਂਚੁਰੀ। ਫਿਰ ਗੁਰੂ ਨੂੰ ਤਰਸ ਆਇਆ, ਜ਼ਿੰਦਗੀ ਸਾਡੀ ਵੇਖ ਕੇ ਅਸੀਂ ਕੀ ਕਰੀ ਜਾਂਦੇ ਹਾਂ, ਕਰਤ ਬਿਕਾਰ ਦੋ ਕਰ ਚਾਰਤ। ਸਤਿਗੁਰੂ ਕਹਿੰਦੇ ਨੇ ਹੁਣ ਤੂੰ ਵਿਕਾਰ ਮਾੜੇ ਕਰਮ ਕਰੀ ਜਾਂਦਾ ਹੈ, ਯੂ ਈਗਰਲੀ ਕਮਿਟ ਸਿਨਸ ਐਂਡ ਪ੍ਰੈਕਟਿਸ ਕਰਪਸ਼ਨ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ, ਬਟ ਯੂ ਡੂ ਨੋਟ ਐਂਡ ਸ਼ਰੀਨ ਦਾ jewel of the Lord's name within your heart even for an instant. Paran pokhan sang avud bihani, jai jagdish ki gat nahi jani, feeding and pampering your body, our body. Ehi kam sada kha liya, pehn liya, ਐਸ਼ ਕਰ ਲਈ, ਘੁੰਮ ਲਏ, ਫਿਰ ਲਏ, ਜਿੱਥੇ ਸਤਸੰਗਤ ਦੀ ਘੜੀ ਆਉਂਦੀ ਹੈ ਉੱਥੇ ਮਨ ਨਹੀਂ ਲੱਗਦਾ। ਪਰਣ ਪੋਖਣ ਸੰਗ ਔਧ ਬਿਹਾਰੀ, ਦੁਨੀਆਦਾਰੀ ਵਿੱਚ ਉਮਰ ਗਵਾ ਲਈ ਹੈ, ਸਤਸੰਗਤ ਵਿੱਚੋਂ ਅਸੀਂ ਕੰਨੀ ਕਤਰਾਈ ਹੈ, ਨਹੀਂ ਪਹੁੰਚਦੇ ਸਤਸੰਗਤ ਤੋਂ, ਅਸੀਂ ਬੜੇ ਪਰੇਸ਼ਾਨ ਹੋ ਜਾਂਦੇ ਹਾਂ ਜੀ, ਇੰਨਾ ਲੰਬਾ ਦੀਵਾਨ ਹੋ ਗਿਆ, ਇੰਨਾ ਸਿਮਰਨ ਹੋ ਗਿਆ ਹੈ, ਥੋੜ੍ਹਾ ਕਰੋ, ਘੱਟ ਕਰੋ। ਜੈ ਜਗਦੀਸ਼ ਕੀ ਗੱਤ ਨਹੀਂ ਜਾਣੀ, ਬਟ ਯੂ ਡੂ ਨੋਟ ਐਕਸਪੀਰੀਅੰਸ ਦਾ ਸਟੇਟ ਆਫ ਵਿਕਟਰੀ ਆਫ ਦਾ ਲਾਰਡ ਆਫ ਦਾ ਯੂਨੀਵਰਸ। ਪਰ ਜੇ ਸਮਝ ਆ ਗਈ, ਜ਼ਿੰਦਗੀ ਗਵਾਚ ਗਈ ਹੈ, ਅਸੀਂ ਹੀਰੇ ਗਵਾ ਬੈਠੇ ਹਾਂ ਸਵਾਸਾਂ ਦੇ, ਸਿਮਰਨ ਕਰਨਾ ਸੀ, ਬੰਦਗੀ ਕਰਨੀ ਸੀ, ਸੇਵਾ ਕਰਨੀ ਸੀ, ਸਤਸੰਗਤ ਕਰਨੀ ਸੀ, ਚੰਗੇ ਕਰਮ ਕਰਨੇ ਸੀ, ਗੁਰੂ ਦਾ ਸ਼ੁਕਰਾਨਾ ਕਰਨਾ ਸੀ, ਨਹੀਂ ਕਰ ਪਾਏ, ਕਦੇ ਲਾਸਟ ਹੀ ਪਤਾ ਲੱਗ ਜੇ। ਵੈਸੇ ਤਾਂ ਜ਼ਿੰਦਗੀ ਖਤਮ ਹੋ ਗਈ ਅਤੇ ਬਜ਼ੁਰਗੀ ਵਿੱਚ ਤਾਂ ਬੜਾ ਔਖਾ ਹੋ ਜਾਂਦਾ ਹੈ, ਸਿਰ ਕੰਪਿਓ ਪੱਗ ਡਗਮਗੇ, ਨੈਣ ਜੋਤ ਤੇ ਹੀਨ, ਨਾ ਚੌਂਕੜਾ ਵੱਜਦਾ ਹੈ ਫਿਰ, ਨਾ ਅੱਖਾਂ ਨੇ ਨੇਤਰ ਦਰਸ਼ਨ ਕਰਨੇ ਨੇ ਪਾਠ ਦੇ ਬਾਣੀ ਦੇ, ਨਾ ਹੱਥਾਂ ਨੇ ਗੁਟਕਾ ਪਕੜਨਾ ਹੈ, ਨੈਣ ਜੋਤ ਤੇ ਹੀਨ, ਤਉ ਨਾਨਕ ਇਹ ਬਿਦ ਪਈ, ਤਉ ਨਾ ਹਰ ਰਸ ਲੀਨ। ਫਿਰ ਵੀ ਕਿਤੇ ਜਾਗ ਆ ਜਾਏ ਅਤੇ ਬੰਦਾ ਕੁਝ ਨਾ ਕੁਝ ਕਮਾਈ ਕਰ ਲਵੇ। ਵੈਸੇ ਤਾਂ ਗੁਰਬਾਣੀ ਨੇ ਕਿਹਾ ਹੈ ਕਿ ਹਰ ਵਕਤ ਹਰ ਉਮਰ ਦੇ ਵਿੱਚ ਹੀ ਅਸੀਂ ਗੁਰੂ ਦਾ ਸ਼ੁਕਰ ਕਰੀਏ, ਗੁਰੂ ਦੇ ਦਰ ਲਗੀਏ, ਬਚਪਨ ਤੋਂ ਹੀ ਆਰੰਭ ਕਰ ਦਈਏ। ਗੁਰਸਿੱਖੀ ਦੇ ਦਿਹਾੜੇ ਆ ਰਹੇ ਨੇ, ਗੁਰੂ ਵਾਲੇ ਬਣਨ ਦੇ ਦਿਹਾੜੇ ਆ ਰਹੇ ਨੇ, ਗੁਰੂ ਨੂੰ ਮਿਲਣ ਦੇ ਇਹ ਦਿਹਾੜੇ ਆ ਰਹੇ ਨੇ, ਖਾਲਸੇ ਦਾ ਸਿਰਜਣਾ ਦਿਵਸ, ਅਤੇ ਕੋਈ ਤਿਆਰੀ ਕਰੀਏ ਗੁਰੂ ਪਿਆਰਿਓ। ਗੁਰੂ ਦੇ ਸਨਮੁੱਖ ਜਾਣਾ ਹੈ, ਗੁਰੂ ਕੋਲ ਜਾਣਾ ਹੈ, ਗੁਰੂ ਦੀ ਬਖਸ਼ਿਸ਼ ਲੈਣੀ ਹੈ। ਜਿਵੇਂ ਇੱਕ ਪੁੱਤਰ ਮਾਤਾ ਪਿਤਾ ਦੇ ਕੋਲ ਜਾਵੇ, ਚੰਗਾ ਕਰਮ ਕਰਕੇ ਜਾਵੇ ਅਤੇ ਉਹਨੂੰ ਪਤਾ ਲੱਗਦਾ ਹੈ, ਮਾਣ ਨਾਲ ਫਖਰ ਨਾਲ ਜਾਂਦਾ ਹੈ, ਬਾੜਾ ਕਰਮ ਕਰਕੇ ਜਾਵੇ ਅਤੇ ਮੂੰਹ ਉੱਚਾ ਨਹੀਂ, ਅੱਖਾਂ ਨਹੀਂ ਖੁੱਲਦੀਆਂ। ਇਸ ਕਰਕੇ ਗੁਰੂ ਕੋਲ ਜਾਣਾ ਹੈ ਅਤੇ ਕੁਝ ਕਮਾਈ ਕਰੀਏ, ਗੁਰੂ ਕੋਲ ਜਾਣਾ ਹੈ, ਕੁਝ ਸਿਮਰਨ ਕਰੀਏ, ਸੇਵਾ ਕਰੀਏ, ਗੁਰੂ ਵਾਲੇ ਬਣੀਏ, ਸਿੱਖੀ ਨੂੰ ਧਾਰਨ ਕਰੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ। ਗੁਰੂ ਨੇ ਸਾਨੂੰ 50, 60, 70, 80, 90, 100 ਸਾਲ ਤੱਕ ਵੀ ਉਮਰਾਂ ਬਖਸ਼ੀ ਹੈ, ਅਤੇ ਜੇ 100 ਸਾਲਾਂ ਤੱਕ ਗੁਰੂ ਵਾਲੇ ਨਹੀਂ ਬਣੇ ਤਾਂ ਬੜਾ ਵੱਡਾ ਘਾਟਾ ਲੈ ਕੇ ਜਾ ਰਹੇ ਹਾਂ, ਬਹੁਤ ਵੱਡਾ ਘਾਟਾ, ਔਰ ਜ਼ਿੰਦਗੀ ਨੂੰ, ਆਪਣੇ ਇਸ ਜੀਵਨ ਨੂੰ ਹਾਰ ਕੇ ਜਾ ਰਹੇ ਹਾਂ। ਇਤਨਾ ਕੁਛ ਕਮਾਇਆ ਹੋਇਆ ਵੀ, ਇਤਨੀ ਮਿਹਨਤ ਕੀਤੀ ਹੋਈ ਵੀ, ਇਤਨੇ ਪੜ੍ਹੇ ਲਿਖੇ ਵੀ, ਅਸੀਂ ਜੇ ਹਾਰ ਕੇ ਗਏ ਤਾਂ ਜ਼ਿੰਦਗੀ ਦਾ ਫਿਰ ਆਨੰਦ ਨਹੀਂ ਰਿਹਾ, ਆਨੰਦ ਨਹੀਂ ਰਿਹਾ। ਅਤੇ ਫਿਰ ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਸਾਡੇ 'ਤੇ ਬਖਸ਼ਿਸ਼ ਕਰੋ,
ਮਿਹਰ ਕਰੋ ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤੇ ਆਵੇ, ਤੇਰਾ ਨਾਮ ਚਿੱਤੇ ਆਵੇ। ਅਤੇ ਸਰਬੱਤ ਦਾ ਭਲਾ ਮੰਗੀਏ, ਭਲਾ ਕਰੀਏ, ਕਿਸੇ ਦਾ ਦਿਲ ਨਾ ਦੁਖਾਈਏ, ਕਿਸੇ ਦਾ ਮਨ ਨਾ ਦੁਖਾਈਏ, ਕਿਸੇ ਨੂੰ ਨਫ਼ਰਤ ਨਾ ਕਰੀਏ, ਹਰ ਇੱਕ ਨੂੰ ਪਿਆਰ ਨਾਲ ਵੇਖੀਏ ਅਤੇ ਕਹੀਏ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ। ਭੁੱਲ ਚੁੱਕ ਦੇਖੀ ਮੈਂ ਬਖਸ਼ੀ ਨਹੀਂ ਸਤਿਗੁਰੂ ਜੀ, ਜਿਉਂ ਬੁਲਾਵੈਂ ਹੈ ਤਿਉਂ ਬੋਲਣਾ ਹੈ ਸੁਆਮੀ, ਕੁਦਰਤ ਕਵਨ ਹਮਾਰੀ, ਮਿਹਰ ਕਰਨੀ ਭੁੱਲਾਂ ਚੁੱਕਾਂ ਮੁਆਫ ਕਰਨੀ, ਆਪਣੀ ਸੇਵਾ ਆਪ ਲੈਣੀ, ਆਪ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ, ਆਪਣਾ ਮਿਹਰ ਦਾ ਹੱਥ ਸੀਸ 'ਤੇ ਰੱਖਣਾ, ਆਪਣੀ ਸੇਵਾ ਆਪ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।